पास हुई हैं और परसेंटेज है 90.86 पास परसेंटेज ऑफ बॉयज 149,206 बच्चे अपीयर हुए हैं और 123,586 बच्चे पास हुए हैं और इन्हें दी पास परसेंटेज है 82.83 82.83 पास परसेंटेज ऑफ अर्बन एरियाज 117,921 बच्चे अपीयर हुए हैं इन्हें विचों 1,99,000 बच्चे जिहड़े है वह पास हुए हैं और 85.73 पास परसेंटेज है पास परसेंटेज ऑफ रूरल एरियाज 151,307 बच्चे जिहड़े है अपीयर हुए हैं 131,550 बच्चे जिहड़े है वह पास हुए हैं 86.94 परसेंटेज पास परसेंटेज ऑफ अफिलिएटेड एंड अदर स्कूल्स 87,386 बच्चे जिहड़े अपीयर हुए हैं 74,580 बच्चे पास हुए हैं और पास परसेंटेज है 85.35 पास परसेंटेज ऑफ एसोसिएटेड स्कूल्स 15,963 बच्चे जिहड़े अपीयर हुए हैं और 13,559 बच्चे जिहड़े है पास हुए हैं और 83.69 परसेंट जिहड़ा रिजल्ट रहा पास परसेंटेज ऑफ मैरिटोरियस स्कूल्स 2,615 बच्चे जिहड़े है अपीयर हुए हैं और उन्होंने पास हुए हैं 2,601 बच्चे पास हुए हैं 99.46 परसेंटेज पास परसेंटेज ऑफ गवर्नमेंट स्कूल्स 132,126 बच्चे अपीयर हुए हैं 116,460 बच्चे पास हुए हैं और रिजल्ट रहा 88.14 गवर्नमेंट स्कूल्स का और पास परसेंटेज ऑफ एडेड स्कूल 31,138 बच्चे अपीयर हुए हैं और पास हुए ना 25,639 और इन्हों चो बच्चे जो पास हुए ना 82.34 परसेंटेज है पास परसेंटेज हूँ मैं दस रहा 1917 के बच्चे अपीयर हुए सी 2017 के बच्चे जिहड़े अपीयर हुए सी 314,815 उन्होंने बच्चे पास हुए सी 196,321 पास परसेंटेज उस वेले सी 62.36 परसेंटेज फिर 2018 के बच्चे जिहड़े आ अपीयर हुए 3,04,417 बच्चे अपीयर हुए उन्हें चो पास हुए 198,199 और पास परसेंटेज रही 65.97 और इस साल दे जिहड़े बच्चे अपीयर हुए 269,228 बच्चे अपीयर हुए उन्हें चो बच्चे 232,639 बच्चे पास हुए और पास परसेंटेज जिहड़ी है 86.41 परसेंट इस तरह डिस्क्रिप्शन दस रहा जिहड़े टोटल बच्चे किन्ने पास हुए ना उन्हां दी परसेंटेज कितनी है डिफरेंट डिफरेंट कंपार्टमेंट दे विच बच्चे जिहड़े है टोटल 25,799 जिहड़े है वो पास हुए ना उन्हां दी जिहड़ी परसेंटेज है 9.58 है 9.58 फेल जिहड़े बच्चे हुए ना उन्हां दे जिहड़े 10,769 बच्चे जिहड़े है उन्हां दी जिहड़ी पास परसेंटेज है 4% पास जिहड़े बच्चे हुए ना वह 232,639 और उन्हां दी पास परसेंटेज तुहानूं दस्सी है पहलां भी वह है 86.41 और विद हैल्ड जिहड़े हुए ना बच्चे 21 ने सिर्फ 21 बच्चे विद हैल्ड हुए ना और उन्हां दी जिहड़ी पास उन्हां दी जिहड़ी परसेंटेज है वह 0.0078 है इस तरह अर्बन एरिया दे विच बच्चे जिहड़े ने लड़कियां अर्बन एरिया दे विच लड़कियां 55,000
372 ਬੱਚੀਆਂ ਜਿਹੜੀਆਂ ਉਹ ਹਾਜ਼ਰ ਸਨ, ਉਹਨਾਂ 'ਚੋਂ ਪਾਸ ਹੋਈਆਂ 50,018 ਔਰ ਪ੍ਰਤੀਸ਼ਤ ਉਹਨਾਂ ਦਾ ਆਇਆ 90.33 ਯਾਨੀ ਕਿ 90.33 ਲੜਕੇ ਜਿਹੜੇ ਨੇ ਉਹ 62,549 ਬੱਚੇ ਜਿਹੜੇ ਸੀ ਉਹ ਹਾਜ਼ਰ ਹੋਏ, ਉਹਨਾਂ 'ਚੋਂ ਪਾਸ ਹੋਏ 51,073 ਔਰ ਪ੍ਰਤੀਸ਼ਤ ਉਹਨਾਂ ਦਾ ਆਇਆ 81.65। ਇਸ ਤਰ੍ਹਾਂ ਜਿਹੜੇ ਰੂਰਲ ਏਰੀਆਜ਼ ਦੇ ਵਿੱਚ ਬੱਚੇ ਨੇ ਪੇਂਡੂ ਖੇਤਰਾਂ ਦੇ ਵਿੱਚ, ਉੱਥੇ ਹਾਜ਼ਰ ਬੱਚੀਆਂ ਜਿਹੜੀਆਂ ਨੇ ਲੜਕੀਆਂ ਜਿਹੜੀਆਂ ਨੇ ਉਹ 64,650 ਬੱਚੀਆਂ ਜਿਹੜੀਆਂ ਹਾਜ਼ਰ ਹੋਈਆਂ, ਉਹਨਾਂ ਵਿੱਚੋਂ 59,035 ਬੱਚੀਆਂ ਪਾਸ ਹੋਈਆਂ ਔਰ ਉਹਨਾਂ ਦਾ ਪ੍ਰਤੀਸ਼ਤ ਆਇਆ 91.31। ਔਰ ਇਸੇ ਤਰ੍ਹਾਂ ਲੜਕੇ ਜਿਹੜੇ ਨੇ ਉਹ ਉਪਸਥਿਤ ਹੋਏ 86,657, ਉਹਨਾਂ 'ਚੋਂ ਪਾਸ ਹੋਏ 72,515, ਉਹਨਾਂ ਦਾ ਪ੍ਰਤੀਸ਼ਤ ਆਇਆ 83.7%। ਇਸ ਤਰ੍ਹਾਂ ਸਟਰੀਮ ਵਾਈਜ਼ ਜਿਹੜੇ ਡਿਫਰੈਂਟ ਸਟਰੀਮਸ ਨੇ, ਕਾਮਰਸ ਦੇ ਵਿੱਚ ਬੱਚੇ ਜਿਹੜੇ ਅਪੀਅਰ ਹੋਏ ਨੇ 27,912, ਉਹਨਾਂ 'ਚੋਂ ਪਾਸ ਹੋਏ ਨੇ 25,223, ਉਹਨਾਂ ਦੀ ਪਰਸੈਂਟੇਜ ਆਈ ਹੈ 90.37। ਇਸ ਤਰ੍ਹਾਂ ਹੀ ਰੈਗੂਲਰ ਬੱਚੇ ਜਿਹੜੇ ਹਿਊਮੈਨਿਟੀਜ਼ ਦੇ ਵਿੱਚ ਜਿਹੜੇ ਅਪੀਅਰ ਹੋਏ ਨੇ, ਟੋਟਲ ਅਪੀਅਰ ਜਿਹੜੇ ਹੋਏ ਨੇ 1,86,432, ਉਹਨਾਂ 'ਚੋਂ ਬੱਚੇ ਜਿਹੜੇ ਪਾਸ ਹੋਏ ਨੇ 1,61,686 ਔਰ ਇਹਨਾਂ ਦੀ ਪਾਸ ਪਰਸੈਂਟ ਆਈ ਹੈ 86.41। ਅੱਛਾ, ਇਸੇ ਤਰ੍ਹਾਂ ਜਿਹੜੀ ਸਾਇੰਸ ਹੈ, ਸਾਇੰਸ ਦੇ ਵਿੱਚ ਬੱਚੇ ਜਿਹੜੇ ਪਾਸ ਹੋਏ ਨੇ ਅਪੀਅਰ ਹੋਏ ਨੇ 45,725 ਹੋਏ ਨੇ, ਉਹਨਾਂ ਦੇ ਵਿੱਚੋਂ ਪਾਸ ਜਿਹੜੇ ਹੋਏ ਆ 38,153 ਔਰ ਉਹਨਾਂ ਦੀ ਪਾਸ ਪਰਸੈਂਟੇਜ ਹੈ 83.44। ਇਸ ਤਰ੍ਹਾਂ ਵੋਕੇਸ਼ਨਲ ਹੈ, ਵੋਕੇਸ਼ਨਲ ਸਟਰੀਮ ਦੇ ਵਿੱਚ ਬੱਚੇ ਜਿਹੜੇ ਨੇ 9,159 ਬੱਚੇ ਜਿਹੜੇ ਅਪੀਅਰ ਹੋਏ ਨੇ, ਉਹਨਾਂ ਵਿੱਚੋਂ 8,177 ਬੱਚੇ ਪਾਸ ਹੋਏ ਨੇ ਔਰ 89.28% ਹੈ। ਇਸ ਤਰ੍ਹਾਂ ਸਾਇੰਸ ਦੀ ਬਾਈਫਰਕੇਸ਼ਨ ਦੱਸ ਰਿਹਾ ਮੈਂ। ਮੈਡੀਕਲ ਦੇ ਬੱਚੇ ਜਿਹੜੇ ਨੇ, ਮੈਡੀਕਲ ਦੇ ਸਬਜੈਕਟ ਲੈ ਕੇ ਬੱਚੇ ਜਿਹੜੇ ਨੇ 14,268 ਬੱਚੇ ਜਿਹੜੇ ਆ ਅਪੀਅਰ ਹੋਏ, 11,736 ਬੱਚੇ ਪਾਸ ਹੋਏ, ਉਹਨਾਂ ਦੀ ਪਾਸ ਪਰਸੈਂਟੇਜ ਆਈ ਹੈ 82.25। ਇਸ ਤਰ੍ਹਾਂ ਜਿਹੜੇ ਰੈਗੂਲਰ ਨੌਨ ਮੈਡੀਕਲ ਦੇ ਬੱਚੇ ਨੇ ਉਹ 31,457 ਅਪੀਅਰ ਹੋਏ, ਉਹਨਾਂ 'ਚੋਂ ਪਾਸ ਹੋਏ 26,417 ਔਰ ਪਾਸ ਪਰਸੈਂਟੇਜ ਆਈ ਹੈ 83.98। ਹੁਣ ਮੈਂ ਦੱਸ ਰਿਹਾ ਆਲ ਸਟਰੀਮ ਦੇ ਜਿਹੜੇ ਬੱਚੇ ਨੇ, ਆਲ ਸਟਰੀਮ ਦੇ ਬੱਚੇ ਜਿਹੜੇ ਨੇ ਉਹਨਾਂ ਦਾ ਪ੍ਰਤੀਸ਼ਤ ਦੱਸ ਰਿਹਾ ਡਿਸਟ੍ਰਿਕਟ ਵਾਈਜ਼। ਸ਼੍ਰੀ ਮੁਕਤਸਰ ਸਾਹਿਬ 93.28, ਮਾਨਸਾ 92.27, ਰੂਪਨਗਰ 91.14, ਫਤਿਹਗੜ੍ਹ ਸਾਹਿਬ 91.12, ਪਟਿਆਲਾ 91.07, ਸੰਗਰੂਰ 90.86, ਲੁਧਿਆਣਾ 90.83, SAS ਨਗਰ 89.86, ਬਠਿੰਡਾ 89.13, ਹੁਸ਼ਿਆਰਪੁਰ 88.67, ਫਰੀਦਕੋਟ 88.57, ਕਪੂਰਥਲਾ 87.60, ਪਠਾਨਕੋਟ 86.07, ਬਰਨਾਲਾ 85.89, SBS ਨਗਰ 85.89, ਫਾਜ਼ਿਲਕਾ 85.47, ਜਲੰਧਰ 85.20, ਮੋਗਾ 84.88, ਫਿਰੋਜ਼ਪੁਰ 82.70, ਅੰਮ੍ਰਿਤਸਰ 82.62, ਗੁਰਦਾਸਪੁਰ
82.45, ਤਰਨ ਤਾਰਨ 70.70, 70.96, ਡਿਸਟ੍ਰਿਕਟ ਵਾਈਜ਼ ਮੈਰਿਟ, ਲੁਧਿਆਣੇ 'ਚ ਮੈਰਿਟ ਜਿਹੜੀਆਂ 108 ਲੁਧਿਆਣੇ 'ਚ ਸਭ ਤੋਂ ਜ਼ਿਆਦਾ, ਹੁਸ਼ਿਆਰਪੁਰ 'ਚ 26, ਮੁਕਤਸਰ ਸਾਹਿਬ 26, ਜਲੰਧਰ 25, ਫਾਜ਼ਿਲਕਾ 22, ਪਟਿਆਲਾ 19, ਸੰਗਰੂਰ 13, ਫਰੀਦਕੋਟ 12, ਫਿਰੋਜ਼ਪੁਰ 9, ਅੰਮ੍ਰਿਤਸਰ 8, ਫਤਿਹਗੜ੍ਹ ਸਾਹਿਬ 8, ਗੁਰਦਾਸਪੁਰ 7, ਬਠਿੰਡਾ 6, ਐਸ ਨਗਰ 6, ਮਾਨਸਾ 5, ਤਰਨ ਤਾਰਨ 5, ਕਪੂਰਥਲਾ 4, ਮੋਗਾ 3, ਰੂਪਨਗਰ 3, ਬਰਨਾਲਾ 2, ਐਸ ਨਗਰ 2, ਪਠਾਨਕੋਟ ਦੀ ਕੋਈ ਨਹੀਂ ਹੈ। ਹੁਣ ਜਿਹੜੇ ਬੱਚੇ ਹੈ ਅਕੈਡਮਿਕ ਵਾਈਜ਼ ਬੱਚੇ ਜਿਹੜੇ ਟੋਪਰ ਰਹੇ ਨੇ, ਜੇ ਬੱਚੇ ਦੇਖੋ ਇਹ ਟੋਪਰ ਜਿਹੜੇ ਰਹੇ ਨੇ, ਪਹਿਲਾ ਸਥਾਨ ਜਿਹੜਾ ਕਾਮਰਸ ਦਾ ਬੱਚਾ ਆਇਆ 98.89%, ਔਰ ਪਹਿਲੇ ਸਥਾਨ 'ਚ ਹੀ 3 ਬੱਚੇ ਨੇ, ਵੈਸੇ ਪਹਿਲੇ ਸਥਾਨ 'ਚ 89.89, ਦੂਸਰੀ ਬੱਚੀ ਹੈ ਔਰ ਤੀਸਰੀ ਵੀ ਬੱਚੀ ਹੈ ਸਾਇੰਸ ਦੇ ਵਿੱਚੋਂ ਜਿਹੜੀ ਆਈ ਹੈ, ਦੂਸਰੀ ਬੱਚੀ ਹਿਊਮੈਨਿਟੀ 'ਚ ਸੀ, ਇਹ ਵੀ ਇੱਧਰ ਇੱਧਰ ਵੀ ਬੋਲਦੇ ਵੀ। ਅੱਛਾ, ਦੂਸਰੀ ਜਿਹੜਾ ਸੈਕਿੰਡ ਬੱਚੀ ਹੈ, ਸੈਕਿੰਡ ਬੱਚੀ ਜਿਹੜਾ ਦੂਸਰਾ ਸਥਾਨ ਲਿਆ ਉਹ ਵੀ ਬੱਚੀ ਹੈ, ਉਹ ਬੱਚੀ ਜਿਹੜੀ ਹੈ ਉਹਨੂੰ ਵੀ 98.67% ਆ ਉਹਦੀ, ਔਰ ਇਹ ਸਾਇੰਸ ਗਰੁੱਪ ਦੀ ਹੈ। ਇਸ ਤਰ੍ਹਾਂ ਜਿਹੜੇ ਬੱਚੇ ਜਿਹੜੇ ਥਰਡ ਗਰੁੱਪ ਦੇ, ਇਹਦੇ 'ਚ 2 ਬੱਚੀਆਂ ਨੇ ਔਰ ਇਹ ਸਪੋਰਟਸ ਦੇ ਨੇ ਬੱਚੀਆਂ 98.44, ਔਰ ਇਹ ਥਰਡ ਪੁਜੀਸ਼ਨ ਹੈ, ਵੈਸੇ ਥਰਡ ਪੁਜੀਸ਼ਨ ਦੱਸ ਰਿਹਾ, ਔਰ 98.44 ਸੈਕਿੰਡ ਇੱਧਰ ਹੈ ਜੀ, ਸੈਕਿੰਡ ਦੱਸ ਗੱਲ ਸਪੋਰਟਸ ਦੀਆਂ ਬੱਚੀਆਂ, ਸਪੋਰਟਸ ਦੀਆਂ ਬੱਚੀਆਂ ਜਿਹੜੀਆਂ ਫਸਟ ਆਈਆਂ 2 ਬੱਚੀਆਂ ਜਿਹੜੀਆਂ ਉਹਨਾਂ ਦਾ 2 ਬੱਚੀਆਂ, ਹਾਂ 3 ਫਸਟ ਜਿਹੜੀ ਬੱਚੀ ਆਈ ਹੈ, ਪਹਿਲਾ ਸਥਾਨ ਜਿਹੜਾ ਬੱਚੀ ਨੇ ਲਿਆ ਉਹ ਨਵਦੀਪ ਕੌਰ ਹੈ, ਔਰ ਦੂਸਰਾ ਸਥਾਨ ਪਹਿਲਾ ਸਥਾਨ ਹੀ ਖੁਸ਼ਦੀਪ ਕੌਰ ਹੈ, ਔਰ ਪਹਿਲਾ ਸਥਾਨ ਹੀ ਰਵਜੀਤ ਕੌਰ ਹੈ, ਔਰ ਜਿਹੜਾ ਦੂਸਰਾ ਸਥਾਨ ਲਿਆ ਉਹ ਬਲਵਿੰਦਰ ਸਿੰਘ ਹੈ, ਬਲਵਿੰਦਰ ਸਿੰਘ ਫਾਦਰ ਨੇ ਲਵਪ੍ਰੀਤ ਕੌਰ, ਇੱਧਰ ਟੇਢਾ ਹੋ ਜਾਂਦਾ ਲਵਪ੍ਰੀਤ ਕੌਰ, ਔਰ ਜਿਹੜਾ ਥਰਡ ਸਥਾਨ ਆਇਆ ਇਹਦੇ ਵਿੱਚ 2 ਬੱਚੀਆਂ ਨੇ ਬ੍ਰੈਕਟ 'ਚ, ਥਰਡ ਸਥਾਨ ਇਹਦੇ ਵਿੱਚ ਬੱਚੀ ਹੈ ਅਮਨਪ੍ਰੀਤ ਕੌਰ ਔਰ ਦੂਸਰੀ ਬੱਚੀ ਹੈ ਹਰਮਨਪ੍ਰੀਤ ਕੌਰ। ਇਹ ਸਪੋਰਟਸ ਗਰੁੱਪ ਦੀਆਂ, ਅਤੇ ਫਸਟ ਜਿਹੜੀ ਆਈ ਆ ਅਕੈਡਮਿਕਸ ਦੀ ਉਹ ਜਿਹੜਾ ਫਸਟ ਕਮਰਸ ਸਪੋਰਟਸ ਵਾਲਿਆਂ 'ਚ ਹਿਊਮੈਨਿਟੀ ਦੀ ਹੈ, ਹਿਊਮੈਨਿਟੀਜ਼ ਦੀ ਹੈ।
दो ह्यूमैनिटीज दी है और एक कॉमर्स दी है। हाँ जी देखो टोटल नंबर ऑफ कैंडिडेट की जी मैरिट है 319 और जो टोटल गर्ल्स आई हैं 227 और बॉयज जो मैरिट च आए हैं 92 गर्ल्स बाजी मार गई हैं। की दसा दसो गर्ल्स ने 227 227 और बॉयज जो 92 और मैरिट कट ऑफ जी रही है कट ऑफ रही है मैरिट च 429 पॉइंट ते रही है मार्क्स ते मैरिट कट ऑफ जी मार्क्स दी है 429 पॉइंट है और मैरिट कट ऑफ परसेंटेज दी बोथ स्पोर्ट्स और बोथ स्पोर्ट्स और एकेडमिक्स 95.33% 95.33% और स्पोर्ट्स दे विच इन मैरिट जिहड़े 15 मार्क्स के बच्चे ने जो स्टेट लैवल के उत्ते खेलते हैं बच्चे वो 18 बच्चे ने और स्पोर्ट्स के कैंडीडेट जिहड़े मैरिट विच आए ने 25 मार्क्स के वो नैशनल लैवल खेलते हैं 4 बच्चे ने और ऑल स्पोर्ट्स के 15 मार्क्स वाले बच्चे जिहड़े है 1033 ने और ऑल स्पोर्ट्स जिहड़ियां ने उन्हां च जिहड़े 25 मार्क्स वाले बच्चे ने 176 ने और ए जी है बाइफरकेशन और जो टोटल नंबर ऑफ सब्जेक्ट ने वो 204 ने देखो बहुत ज़्यादा ने हायर सेकेंडरी पार्ट टू दैन 1/1 4 हाँ जी 4 ओवरऑल 1033 176 हाँ जी हाँ मैं रिपीट कर देना स्टेट लेवल के जो बच्चे ने।